ਸੀਵਰੇਜ ਦੀਆਂ ਪਾਈਪਾਂ ਵਿਛਾਉਣ ਸਮੇਂ ਹਾਦਸਾ, ਇੱਕ ਦੀ ਮੌਤ, ਦੂਜਾ ਜ਼ਖਮੀ। ਜਲੰਧਰ ਦੇ ਕਬੀਰ ਨਗਰ ਦੀ ਗਲੀ ਨੰਬਰ 8 ਵਿੱਚ ਸੀਵਰੇਜ ਦੀਆਂ ਪਾਈਪਾਂ ਪਾਉਂਦੇ ਸਮੇਂ ਵੱਡਾ ਹਾਦਸਾ ਹੋ ਗਿਆ। ਮਿੱਟੀ ਪੁੱਟਦੇ ਸਮੇਂ ਅਚਾਨਕ ਮਿੱਟੀ ਦਾ ਇੱਕ ਵੱਡਾ ਹਿੱਸਾ ਡਿੱਗ ਗਿਆ, ਜਿਸ ਕਾਰਨ ਉੱਥੋਂ ਨਿਕਲ ਰਹੀ ਵਾਟਰ ਸਪਲਾਈ ਦੀ ਪਾਈਪ ਟੁੱਟ ਗਈ, ਜਿੱਥੇ ਸੀਵਰੇਜ ਖੁਦਾਈ ਵਿੱਚ ਅਚਾਨਕ ਆਏ ਪਾਣੀ ਵਿੱਚ ਦੋ ਮਜ਼ਦੂਰ ਡੁੱਬ ਗਏ, ਜਿਸ ਵਿੱਚ ਇੱਕ ਦੀ ਮੌਕੇ 'ਤੇ ਹੀ ਮੌਤ ਹੋ ਗਈ, ਜਦਕਿ ਦੂਜੇ ਨੂੰ ਬਚਾ ਲਿਆ ਗਿਆ। ਘਟਨਾ ਜਲੰਧਰ ਦੇ ਕਬੀਰ ਨਗਰ ਦੀ ਹੈ, ਜਿੱਥੇ ਸੀਵਰੇਜ ਦਾ ਕੰਮ ਚੱਲ ਰਿਹਾ ਸੀ ਅਤੇ ਸੀਵਰੇਜ ਦੇ ਅੰਦਰ ਕੋਈ ਮਜ਼ਦੂਰ ਸਫਾਈ ਕਰਨ ਲਈ ਗਿਆ ਤਾਂ ਇੱਕਦਮ ਸੀਵਰੇਜ ਵਿੱਚ ਪਾਣੀ ਆ ਗਿਆ, ਜਿਸ ਦੇ ਨਾਲ ਮਜ਼ਦੂਰ ਦੀ ਅੰਦਰ ਹੀ ਦਮ ਘੁੱਟਣ ਦੇ ਨਾਲ ਮੌਤ ਹੋ ਗਈ। ਮੁਹੱਲਾ ਵਾਸੀਆਂ ਨੇ ਸੀਵਰੇਜ ਤੋਂ ਪਾਣੀ ਕੱਢ ਕੇ ਮਜ਼ਦੂਰ ਨੂੰ ਸੀਵਰੇਜ 'ਚੋਂ ਬਾਹਰ ਕੱਢਿਆ। 30-32 ਸਾਲ ਦੀ ਉਮਰ ਭਈਆ? ਹਾਂਜੀ ਹਾਂਜੀ ਭਾਈ, ਮੁਹੰਮਦ ਸਈਦ ਦਾ ਨਾਮ ਮੁੰਡੇ ਦਾ। ਹੈਂ? ਮੁੰਡੇ ਦਾ ਨਾਮ ਮੁਹੰਮਦ ਸਈਦ ਹੈ ਭਾਈ, ਮੁਹੰਮਦ ਸਈਦ। ਮੁਹੰਮਦ ਸਈਦ, ਹਾਂਜੀ ਭਾਈ। ਅਜੇ ਤੱਕ ਲੱਭਾ ਨਹੀਂ? ਨਹੀਂ, ਹਜੇ ਨਹੀਂ ਭਾਈ ਲੱਭਾ। ਠੀਕ ਜੀ ਭਈਆ, ਨਹੀਂ ਪਤਾ ਭਾਈ। ਕਿਆ ਨਾਮ ਹੈ ਉਸਕਾ? ਸਰ ਮੁਹੰਮਦ ਸਈਦ ਨਾਮ ਹੈ ਉਸਕਾ। ਕੈਸੇ ਗਿਰ ਕੈਸੇ ਗਿਆ ਵੋ? ਗਿਰਾ ਨਹੀਂ ਹੈ, ਕੰਮ ਕਰਦੇ ਸਮੇਂ ਮਿੱਟੀ ਉਹ ਗਿਰ ਗਈ ਹੈ, ਮਿੱਟੀ ਗਿਰ ਗਈ, ਉਹਨੇ ਵਾਟਰ ਸਪਲਾਈ ਕਾ ਪਾਈਪ ਟੁੱਟ ਗਿਆ, ਇਸ ਲਈ ਬੰਦੇ ਉਹ ਪੂਰਾ ਦਬ ਗਿਆ। ਕਿਤਨੇ ਸਾਲ ਕਾ ਹੈ ਵੋ? ਸਰ ਉਹ 28 ਸਾਲ ਕਾ ਹੈ। ਠੀਕ ਹੈ। ਹਾਂਜੀ, ਦੇਖੋ ਜੀ, ਅਸੀਂ ਪੈਪ ਨਹੀਂ ਹੁਣ ਪਾਉਣ ਦੇਣੇ, ਅੱਗੇ ਪੈਪ ਬਿਲਕੁਲ ਨਹੀਂ ਪਊਗੇ। ਟਾਈਮ ਸਿਰ ਕੋਈ ਪਹੁੰਚਿਆ ਨਹੀਂ, ਨਾ ਕੋਈ ਪਹੁੰਚਿਆ ਠੇਕੇਦਾਰ, ਨਾ ਕੋਈ ਪਹੁੰਚਿਆ ਕੋਈ ਜ਼ਿੰਮੇਵਾਰ ਬੰਦਾ, ਕੋਈ ਵੀ ਨਹੀਂ ਪਹੁੰਚਿਆ। ਅਤੇ ਅਸੀਂ ਪੈਪ ਅੱਗੇ ਨਹੀਂ ਪੱਟਣ ਦੇਣੇ, ਮੈਂ ਨਹੀਂ ਪੱਟਣ ਦੇਣੇ ਪੈਪ। ਮੇਰਾ ਭਰਾ ਖੜਾ ਆ, ਮੈਂ ਨਹੀਂ ਪੈਪ ਪੱਟਣ ਦੇਣੇ। ਹੁਣ ਅੱਗੇ ਨਹੀਂ ਮੈਂ ਪੱਟਣ ਦੇਣੇ, ਮੈਂ ਬੰਦ ਕਰਨੇ ਆ, ਮੈਂ ਨਹੀਂ ਅੱਗੇ ਪੱਟਣ ਦੇਣੇ ਪੈਪ। ਜਿਹੜੇ ਮੇਰੇ ਬੂਹੇ ਦੇ ਮੂਹਰੇ ਆ ਕੇ ਉਹ ਇੱਦਾਂ ਹੋਇਆ, ਪੈਪ ਇਹਨਾਂ ਨੇ, ਪੈਪ ਸਾਨੂੰ ਨਹੀਂ ਪਤਾ ਕਿੱਦਾਂ ਟੁੱਟਿਆ ਜਾਂ ਕੀ ਹੋਇਆ ਜਾਂ ਕੀ, ਜ਼ਿੰਮੇਵਾਰੀ ਤਾਂ ਇੱਥੇ ਦੇ ਇਲਾਕੇ ਦੀ ਹੈ ਨਾ, ਜਿਹਦੀ ਵੀ ਹੈਗੀ। ਕੋਈ ਆਇਆ ਇੱਕ ਮੁੰਡਾ ਫਸਿਆ ਹੋਇਆ ਸੀਗਾ, ਉਹ ਅਸੀਂ ਫਿਰ ਸਾਨੂੰ ਅਸੀਂ PAP ਦੇ ਵਿੱਚ ਆ ਰਹੀ ਨੇ, SDRF ਟੀਮ ਹੁੰਦੀ ਹੈ, ਮੈਂ ਹੁਣ ਉੱਥੇ ECP ਇੱਥੇ ਕੰਟਰੋਲ ਰੂਮ 'ਤੇ ਇਨਵੈਸਟੀਗੇਸ਼ਨ ਹੈ। ਉਹ ਫਿਰ ਅਸੀਂ ਉੱਥੇ ਕੰਟੈਕਟ ਕਰਕੇ IG ਸਾਹਿਬ ਨੇ ਸਰਾਜ ਰਜਿਸਟਰਨ ਸਿੰਘ, ਉਹਨਾਂ ਨੂੰ ਕਹਿ ਕੇ IDRF ਹੈਗੀ ਹੈ, ਉਹ ਮੰਗਾ ਲਈ ਸੀ ਇੱਥੇ, ਉਹਨਾਂ ਨੇ ਫਿਰ ਸਕੂਲ ਕੀਤਾ ਅਤੇ ਅਸੀਂ ਐਂਬੂਲੈਂਸ ਲੈ ਕੇ ਉਹ ਪਾ ਕੇ ਲੈ ਗਏ। ਸਰ ਇਹ ਠੇਕੇਦਾਰ ਦੀ ਗਲਤੀ ਸਮਝ ਗਈ? ਇਹ ਹਾਲੇ ਦੇਖਦੇ ਸਰ, ਜਿਸ ਹੋ ਗਏ ਜਿਹਦੀ ਵੀ ਗਲਤੀ। ਕਿੰਨੇ ਚਿਰ ਤੋਂ ਕੰਮ ਚੱਲ ਰਿਹਾ ਸੀ ਇਹ ਪਤਾ ਲੱਗਾ? ਇੱਥੇ ਪਤਾ ਲੱਗਾ ਕਿ 5-6 ਮਹੀਨੇ ਤੋਂ ਕੰਮ ਕਰ ਰਿਹਾ। ਬੰਦਾ ਕਿੱਦਾਂ ਬਾਈ? ਹਾਂਜੀ, ਬੰਦਾ ਕਿੱਦਾਂ? ਬੰਦਾ ਦੇਖ ਵਾਲੇ ਸੀਰੀਅਸ ਹੈ ਸਰ। ਇੱਕ ਜਗ੍ਹਾ ਕੈਪਟਨ ਸਾਹਿਬ ਨੇ ਕਿਹਾ ਕਿ ਜੋ ਵੀ ਬੋਰ ਵਗੈਰਾ ਖੁੱਲੇ ਹੋਗੇ ਸਾਨੂੰ ਦੱਸੂਗਾ, ਇਨਾਮ ਦੇਵਾਂਗੇ। ਇੱਕ ਪਾਸੇ ਸਰ ਇੰਨੀ ਵੱਡੀ ਲਾਪਰਵਾਹੀ ਹੈ ਸਰ, ਇਹ ਤੁਹਾਡਾ ਕਹਿਣਾ? ਬੋਰ ਨਹੀਂ ਹੈਗਾ, ਇਹ ਸੀਵਰੇਜ ਪੈ ਰਿਹਾ, ਇਹ ਸੀਵਰੇਜ ਪੈ ਰਿਹਾ। ਪਿੱਛੇ ਤੁਸੀਂ ਦੇਖਿਆ ਇੱਕ ਦੋ ਦਿਨ ਤੋਂ ਪਾਣੀ ਬਾਰਿਸ਼ ਵੀ ਆ ਗਈ ਨਾ, ਉਹਦੇ ਕਰਕੇ ਸੀਵਰੇਜ ਪੁੱਟੀ ਜਾ ਰਹੇ, ਨਾਲ ਪਾਰੀ ਜਾ ਰਿਹਾ। ਸਰ ਇਹ ਪ੍ਰਸ਼ਾਸਨ ਦੀ ਲਾਪਰਵਾਹੀ ਹੈ ਨਾ ਸਰ, ਕਾਰਵਾਈ ਹੋਏਗੀ ਸਰ? ਉਹ ਤਾਂ ਡੈਕਟਰੀ ਜੋ ਲਿਖਾਈ ਤੁਹਾਨੂੰ। ਸਰ ਕਿੰਨੇ ਬੰਦੇ ਟੋਟਲ ਕੰਮ ਕਰ ਰਹੇ ਸੀਗੇ ਇੱਥੇ? ਜਿਹੜੇ ਹੁਣ ਦੋ ਬੰਦੇ ਸੀਗੇ, ਦੋ ਬੰਦੇ ਇੱਥੋਂ ਆਪਣੇ ਜੋ ਸੀਗੇ ਜਿਹੜੇ ਵਿੱਚ ਫਸ ਗਏ ਸੀਗੇ। ਬੜੀ ਦੁਖਦ ਘਟਨਾ ਹੋਈ ਹੈ, ਕਬੀਰ ਨੰਬਰ ਗਲੀ ਨੰਬਰ 8 ਦੇ ਵਿੱਚ, ਜਿੱਥੇ ਕਿ ਸੀਵਰੇਜ ਦਾ ਕੰਮ ਅੱਜ ਤੋਂ 6-7 ਮਹੀਨੇ ਪਹਿਲਾਂ ਸ਼ੁਰੂ ਹੋਇਆ ਸੀ, ਲੇਕਿਨ ਕੰਮ ਪੂਰਾ ਨਹੀਂ ਹੋਇਆ ਟਾਈਮ ਸਿਰ। ਔਰ ਅੱਜ ਦੋ ਲੇਬਰ ਦੇ ਬੰਦੇ ਜ਼ਮੀਨ ਧੱਸਣ ਕਰਕੇ, ਬਰਸਾਤ ਕਰਕੇ ਵਿੱਚ ਰਹਿ ਗਏ। ਇੱਕ ਤਾਂ ਬੰਦਾ ਵਿੱਚੋਂ ਕੱਢ ਲਿਆ ਇਹਨਾਂ ਨੇ ਮੁਹੱਲੇ ਵਾਲਿਆਂ ਨੇ, ਇੱਕ ਬੰਦਾ ਜਿਹੜਾ ਉਹ ਵਿੱਚੇ ਫਸ ਗਿਆ। ਬੜੀ ਕੋਸ਼ਿਸ਼ ਕੀਤੀ ਮੁਹੱਲੇ ਵਾਲਿਆਂ ਨੇ ਵੀ, ਸਾਰੇ ਲੋਕਾਂ ਨੇ ਵੀ, ਲੇਕਿਨ ਉਹ ਨਾਕਾਮਯਾਬ ਰਹੀ, ਉਹ ਬੰਦੇ ਦੀ ਡੈਥ ਹੋ ਗਈ ਹੈ। ਬੜੀ ਦੁੱਖਦ ਘਟਨਾ ਵਾ। ਪਾਣੀ ਓਵਰਫਲੋ ਹੋ ਰਿਹਾ ਸੀਗਾ, ਜ਼ਮੀਨ ਬਿਲਕੁਲ ਬੈਠ ਗਿਆ ਸੀ। 10 ਫੁੱਟ ਇਹਨਾਂ ਨੇ ਟੋਇਆ ਕੱਢਿਆ ਸੀ, ਲੇਕਿਨ ਉਹਦੀ ਭਰਪਾਈ ਨਹੀਂ ਹੋਈ ਸੀਗੀ, ਇਸ ਕਰਕੇ ਜਿਹੜਾ ਹੈ ਬੰਦੇ ਦੀ ਜਾਨ ਗਈ ਹੈ। ਲੇਬਰ ਦਾ ਆਦਮੀ ਸੀ, ਜਿਹੜਾ ਗਰੀਬ ਆਦਮੀ ਸੀ। ਕਿੰਨੇ ਚਿਰ ਦਾ ਠੇਕਾ ਸੀਗਾ ਜੀ? ਇਹਦੇ ਕੋਲ 6 ਮਹੀਨੇ ਹੋ ਗਏ ਮੇਰੇ ਹਿਸਾਬ ਨਾਲ, 1 ਮਹੀਨੇ ਦਾ ਹੁੰਦਾ, 6 ਮਹੀਨੇ ਦਾ ਪੱਟਿਆ ਸੀ ਇਹਨਾਂ ਨੇ, ਲੇਕਿਨ ਬਰਸਾਤਾਂ ਕਰਕੇ ਜਿਹੜੀ ਜ਼ਮੀਨ ਬਿਲਕੁਲ ਪੋਲੀ ਹੋ ਗਈ ਸੀਗੀ।
ਔਰ ਉਹ ਬਿਲਕੁਲ ਬੈਠ ਕੇ ਜਿਵੇਂ ਉਹ ਬੰਦਾ ਪਿੱਛੇ ਰਹਿ ਗਿਆ। ਬੜੀ ਮਹੱਲੇ ਵਾਲਿਆਂ ਨੇ ਕੋਸ਼ਿਸ਼ ਕੀਤੀ ਸਾਰੇ ਲੋਕਾਂ ਨੇ। ਸਰ ਇਹ ਸਰਕਾਰੀ ਸੀਗਾ ਬੰਦਾ ਜਾਂ ਪ੍ਰਾਈਵੇਟ ਸੀਗਾ? ਕਿਹੜਾ ਜੀ, ਇਹ ਪ੍ਰਾਈਵੇਟ ਬੰਦਾ ਸੀ, ਠੇਕੇ ਦਾ ਮੁਲਾਜ਼ਮ ਸੀਗਾ ਉਹਦਾ ਮੁਲਾਜ਼ਮ। ਸਰ ਜਿਹੜਾ ਬੰਦਾ ਮਰਿਆ ਇਹਨੂੰ ਕੋਈ ਸਰਕਾਰ ਵੱਲੋਂ ਕੋਈ ਮੁਆਵਜ਼ਾ ਵਗੈਰਾ ਉਹਦੇ ਬਾਰੇ? ਦੇਖੋ ਜੀ, ਇਹ ਤਾਂ ਚਾਹੀਦਾ ਜੀ। ਸਰ ਜਿਹੜਾ ਮੁੰਡਾ ਸੀਵਰੇਜ 'ਚ ਵੜਿਆ ਕੰਮ ਕਰਦੇ ਹੋਏ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਸਰ ਸਰਕਾਰ ਦੀ ਲਾਪਰਵਾਹੀ ਹੈ ਕਿ ਕੀ ਹੈ? ਸਰਕਾਰ ਦੀ ਨਹੀਂ, ਠੇਕੇਦਾਰ ਦੀ। ਜਿਹੜੇ ਇਹਦੇ ਸੀਵਰੇਜ ਬੋਰਡ ਦਾ ਚੇਅਰਮੈਨ, ਸੀਵਰੇਜ ਬੋਰਡ ਦਾ ਐਕਸੀਅਰ ਐਸ ਡੀ ਓ ਜਿਹੜਾ ਵੀ ਹੈਗਾ, ਦੋਸ਼ੀ ਪਾਇਆ ਗਿਆ ਉਹ ਸਜ਼ਾ ਮਿਲੇਗੀ।